ਬਟਾਲਾ ਦੇ ਹਲਕਾ ਹਰਗੋਬਿੰਦਪੁਰ ਦੇ ਹੁਸ਼ਿਆਰਪੁਰ ਚੰਡੀਗੜ੍ਹ ਰੋਡ ਤੇ ਬਿਆਸ ਦਰਿਆ ਦੇ ਪੁੱਲ ਤੇ ਪੰਜਾਬ ਆੜ੍ਹਤੀ ਐਸੋਸੀਏਸ਼ਨ ਵੱਲੋਂ ਧਰਨਾ ਦਿੱਤਾ ਗਿਆ। ਐਸੋਸੀਏਸ਼ਨ ਦੇ ਆਗੂਆਂ ਵੱਲੋਂ ਦੱਸਿਆ ਗਿਆ ਕਿ ਫਸਲ ਦੇ ਸੀਜ਼ਨ ਸਮੇਂ ਸਰਕਾਰੀ ਅਧਿਕਾਰੀ, ਟਰਾਂਸਪੋਰਟ ਠੇਕੇਦਾਰ ਅਤੇ ਦਲਾਲ ਆਪਸ 'ਚ ਮਿਲ ਕੇ ਉਹਨਾਂ ਦੀ ਖਾਸੀ ਲੁੱਟ ਕਰਦੇ ਹਨ ਅਤੇ ਜਿਹੜਾ ਇਸ ਲੁੱਟ ਦੇ ਖਿਲਾਫ ਆਵਾਜ਼ ਚੁੱਕਦਾ ਹੈ ਉਸ ਨੂੰ ਸਮੇਂ ਸਿਰ ਫਸਲ ਨਾ ਖਰੀਦਣ, ਪੇਮੈਂਟ ਲੇਟ ਦੇਣਾ ਆਦਿ ਤਰੀਕੇ ਨਾਲ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਇਸੇ ਗੱਲ ਤੋਂ ਦੁਖੀ ਹੋ ਕੇ ਆੜ੍ਹਤੀ ਜਗਜੀਤ ਸਿੰਘ ਵੱਲੋਂ ਆਤਮ ਹੱਤਿਆ ਕਰ ਲਈ ਗਈ ਸੀ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਮਗਰੋਂ ਵੀ ਦੋਸ਼ੀਆਂ ਖਿਲਾਫ ਐਕਸ਼ਨ ਨਹੀਂ ਲਿਆ ਜਾ ਰਿਹਾ। ਸਾਡੇ ਇਸ ਆੜ੍ਹਤੀ ਭਰਾ ਜਗਜੀਤ ਸਿੰਘ ਦੀ ਕੁਰਬਾਨੀ ਜਿਹੜੀ ਹੈ ਜਾਈ ਨਹੀਂ ਜਾਣ ਦਾਂਗੇ। ਪੰਜਾਬ ਆੜ੍ਹਤੀ ਐਸੋਸੀਏਸ਼ਨ ਇਸ ਪਰਿਵਾਰ ਦਾ ਇਹ ਜੀ ਨਹੀਂ ਗਿਆ। ਇਹ ਗੁਰਦਾਸਪੁਰ ਜ਼ਿਲ੍ਹੇ ਦਾ ਕੋਈ ਸਾਡਾ ਆੜ੍ਹਤੀ ਨਹੀਂ ਗੁਜਰਿਆ, ਪੰਜਾਬ ਆੜ੍ਹਤੀ ਐਸੋਸੀਏਸ਼ਨ ਪਰਿਵਾਰ ਦਾ ਇੱਕ ਮੈਂਬਰ ਜਿਹੜਾ ਹੈ ਉਹਦੀ ਕੁਰਬਾਨੀ ਲਈ ਹੈ ਸਰਕਾਰ ਨੇ। ਗ੍ਰਿਫਤਾਰੀ ਤੇ ਹੋਣੀ ਦੀ ਤੇ ਹੋ ਜਾਣੀ ਸੀ, ਨੈਕਸਟ ਸਟੈਪ ਕੀ ਹੋਏਗਾ? ਦੇਖੋ, ਜੇ ਸਰਕਾਰ ਗ੍ਰਿਫਤਾਰੀ ਨਹੀਂ ਕਰਦੀ ਤਾਂ ਅਸੀਂ ਇਹ ਜਿਹੜੀ ਸਾਡੀ ਮੁਹਿੰਮ ਹੈ ਇਹ ਚੁੱਪ ਕਰਕੇ ਅਸੀਂ ਨਹੀਂ ਬੈਠਾਂਗੇ। ਭੋਗ ਵਾਲੇ ਦਿਨ ਅਸੀਂ ਦੁਬਾਰਾ ਸਾਰੇ ਇੱਥੇ ਮੰਡੀਆਂ ਤੋਂ ਇਕੱਠੇ ਹੋ ਕੇ ਉਸ ਦਿਨ ਅਗਲਾ ਜਿਹੜਾ ਐਲਾਨ ਹੈ ਉਹ ਕਰਾਂਗੇ। ਔਰ ਅੱਜ ਸਾਡਾ ਭਾਰਤ ਸਰਕਾਰ ਨੂੰ ਇਹ ਜਿਹੜੀ ਹੈ ਮੰਗ ਹੈ, ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦੇਵਾਂਗੇ ਕਿ ਪੰਜਾਬ ਸਰਕਾਰ ਤੋਂ ਸਾਨੂੰ ਕੋਈ ਉਮੀਦ ਨਹੀਂ। ਇਹ ਸਾਰੇ ਇਸ ਗੋਰਖ ਧੰਦੇ 'ਚ ਰਲੇ ਨੇ ਅਤੇ CBI ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਕਰੋੜਾਂ ਰੁਪਈਏ ਇਸ ਜ਼ਿਲ੍ਹੇ 'ਤੇ ਕਿਸਾਨਾਂ ਦੇ ਆੜ੍ਹਤੀਆਂ ਦੀਆਂ ਜੇਬਾਂ 'ਚੋਂ ਇਹ ਅਧਿਕਾਰੀ ਬਿਨਾਂ ਜਿਹੜੀ ਹੈ ਕਿਸੇ ਸਿਆਸੀ ਸ਼ੈਅ ਤੋਂ ਨਹੀਂ ਇਕੱਠੇ ਕਰ ਸਕਦੇ। ਆਉਣ ਵਾਲੇ ਦਿਨਾਂ ਵਿੱਚ ਜਿਵੇਂ ਚੀਮਾ ਸਾਹਿਬ ਨੇ ਕਿਹਾ, ਅਸੀਂ ਭੋਗ ਵਾਲੇ ਦਿਨ ਸਾਰੀ ਜਥੇਬੰਦੀ ਇਕੱਠੇ ਹੋ ਕੇ ਪ੍ਰੋਗਰਾਮ ਉਲੀਕਾਂਗੇ। ਇੱਕ ਤਾਂ ਅਸੀਂ ਗਵਰਨਰ ਨੂੰ ਮਿਲ ਕੇ ਮੰਗ ਪੱਤਰ ਦੇਵਾਂਗੇ। ਜਿਹੜੀ ਜਥੇਬੰਦੀ ਨੇ ਫੈਸਲਾ ਕੀਤਾ ਹੈ ਕਿ ਪੰਜਾਬ ਸਰਕਾਰ ਤੋਂ ਆਸ ਦੀ ਉਮੀਦ ਨਹੀਂ, ਅਸੀਂ CBI ਇਨਕੁਆਇਰੀ ਦੀ ਮੰਗ ਕਰਦੇ ਹਾਂ ਵੀ ਸਾਰੇ ਗੋਰਖ ਧੰਦੇ ਵਿੱਚ ਰਲੇ ਨੇ, ਇੰਸਪੈਕਟਰ ਲਾ ਲਓ, ਰਾਈਸ ਮਿਲਰ ਸ਼ੈਰਾਂ ਵਾਲੇ ਲਾ ਲਓ, ਪਲੱਸ ਇਹਨਾਂ ਦੇ ਦਲਾਲ, ਜੇ ਵੀ ਕਿਹੜੇ ਮੌਤ ਹੋਈ ਹੈ ਸਾਡੇ ਭਰਾ ਦੀ, ਇਹ ਸੂਸਾਈਡ ਉਹਨੇ ਕੀਤਾ, ਇਹਦੇ ਪਿੱਛੇ ਵੀ ਇੱਕ ਦਲਾਲ ਦਾ ਹੱਥ ਜਿਹਨੇ ਰਲ ਕੇ ਬਹਿ ਕੇ ਸੌਦੇਬਾਜ਼ੀ ਕਰਾਈ, ਇੰਸਪੈਕਟਰਾਂ ਦੀ ਕਰਾਈ, ਰਾਈਸ ਮਿਲਰ ਦੀ ਕਰਾਈ, ਸਾਡੀ ਜਥੇਬੰਦੀ ਦਾ ਮੈਂਬਰ ਸਾਡੇ ਤੋਂ ਖੋਇਆ। ਅਸੀਂ ਇਸ ਸੰਘਰਸ਼ ਨੂੰ ਜਿਹੜਾ ਉਹ ਟਿਕਣ ਨਹੀਂ ਦਿਆਂਗੇ, ਸੰਘਰਸ਼ ਨੂੰ ਗਾਂਹ ਲੈ ਕੇ ਚੱਲਾਂਗੇ। ਗਵਰਨਰ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਫਿਰ ਵੀ ਜੇ ਗ੍ਰਿਫਤਾਰੀ ਨਹੀਂ ਕਰਦੇ ਤਾਂ ਫਿਰ ਸਾਨੂੰ ਭਾਵੇਂ ਕੋਰਟ ਦਾ ਵੀ ਆਸਰਾ ਲੈਣਾ ਪਿਆ, ਅਦਾਲਤ 'ਚ ਵੀ ਜਾਣਾ ਪਿਆ, ਜਾਵਾਂਗੇ, ਆਪਣੇ ਭਰਾ ਦੀ ਕੁਰਬਾਨੀ ਨੂੰ ਜਾਈ ਨਹੀਂ ਜਾਣ ਦਿਆਂਗੇ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਜਿਹੜਾ ਰੇ ਇਹਨਾਂ ਜੀ 28 ਤਰੀਕ ਨੂੰ ਇੱਕ ਜਗਜੀਤ ਸਿੰਘ ਘੁਮਾਣਾ ਦਾ ਆੜ੍ਹਤੀ ਵੱਲੋਂ ਇੱਥੇ ਪੁਲ ਤੋਂ ਛਾਲ ਮਾਰ ਕੇ ਇਹਨਾਂ ਆਪਣੀ ਸੁਸਾਈਡ ਕਮਿਟ ਕੀਤੀ ਗਈ ਸੀ, ਜਿਸ ਸੰਬੰਧੀ ਅਸੀਂ 252 ਅੰਡਰ ਸੈਕਸ਼ਨ 306 IPC 3 ਜਣਿਆਂ ਦੇ ਮਰਕਲਾਬ ਦਰਜ ਕੀਤਾ ਸੀ। ਇਹਦੇ ਵਿੱਚ ਇੱਕ AFSO ਪਨਗਰੇਨ, ਇੱਕ ਇੰਸਪੈਕਟਰ ਅਤੇ ਇੱਕ ਲੋਕਲ ਉਹਨਾਂ ਦਾ ਕੋਈ ਸਾਹਿਬ ਸਿੰਘ ਮੰਡ ਸੀ ਜੀ, ਤਿੰਨਾਂ ਦੇ ਮਰਕਲਾਬ ਪਰਚਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਇਹ ਲਗਾਤਾਰ ਇਹਨਾਂ ਦੇ ਉੱਤੇ ਰੇਡ ਕਰ ਰਹੇ ਹਾਂ। ਇਹ ਘਰਾਂ ਦੇ ਵਿੱਚੋਂ ਦੌੜੇ ਹੋਏ ਆ, AFSO ਦਾ ਵੀ ਘਰ ਬੰਦ ਹੋਇਆ ਪਿਆ ਵਾ, ਜਿਹੜਾ ਸਾਹਿਬ ਸਿੰਘ ਮੰਡ ਆ ਇਹਦੇ ਵੀ ਘਰ ਦੇ ਰੇਡ ਕੀਤਾ ਗਿਆ ਵਾ। ਸਾਰੇ ਘਰੇ ਸਿਰਫ ਬਜ਼ੁਰਗ, ਇੱਕ ਇਹਦਾ ਪਿਤਾ ਜਿਹੜਾ ਉਹ ਜਿਹੜਾ ਮਾਨਸਿਕ ਤੌਰ ਦੇ ਉੱਤੇ ਬਿਲਕੁਲ ਠੀਕ ਨਹੀਂ ਹੈ, ਉਹੀ ਹੈ ਮੌਜੂਦ, ਬਾਕੀ ਕੋਈ ਮੌਜੂਦ ਨਹੀਂ। ਜਿਹੜੇ ਅਧਿਕਾਰੀ ਉਹਦਾ ਪਤਾ ਲੱਗਾ ਪੰਜਾਬ ਦੇ ਦੇ ਰਹੇ? ਹਾਂਜੀ, ਜਿਹੜੇ ਅਧਿਕਾਰੀ ਉਹਦੇ ਡਿਊਟੀ ਦੇ ਰਹੇ? ਨਹੀਂ ਜੀ, ਉਹ ਜਿਹੜੇ ਅਧਿਕਾਰੀ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਜੀ, ਅਸੀਂ ਲੈਟਰ ਜਾਰੀ ਕੀਤੀ ਸੀ ਪਨਗਰੇ ਨੂੰ ਵੀ ਇਹਨਾਂ ਦੇ ਉੱਤੇ ਪਰਚਾ ਦਰਜ ਹੋਇਆ, ਸਾਡੀ ਲੈਟਰ ਦੇ ਉੱਤੇ ਉਹਨਾਂ ਸਸਪੈਂਡ ਵੀ ਕਰ ਦਿੱਤਾ ਗਿਆ ਜੀ। ਇਸ ਚੈਨਲ ਪਰ ਚੱਲ ਰਹੇ ਮੁੱਦੋਂ ਪਰ ਆਪਣੇ ਵਿਚਾਰ ਦੇਣ ਕੇ ਲਈ ਕਮੈਂਟ ਕਰੇ ਔਰ ਅਪਡੇਟ ਰਹਿਣ ਕੇ ਲਈ ਚੈਨਲ ਕੋ ਲਾਈਕ ਐਂਡ ਸਬਸਕ੍ਰਾਈਬ ਕਰੇ ਔਰ ਹਾਂ, ਬੈਲ ਆਈਕਨ ਦਬਾਉਣਾ ਨਾ ਭੁੱਲੇਂ।